ना कई ताकत जां कई सरकारां दी एजेंसियां इन्हां नूं डीफेम करन नूं फिरदियां, पर मैं उन्हां नूं दसना चाहुंदा थोड़े कहण नाल कुछ नहीं होना। ये बच्चों के दिल चों ते साडे दिल चों बजुर्गों के दिल चों ये बाई नूं कोई नहीं कढ सकदा। तुसीं इंटरव्यू करदे हो जां जेलां चों करदे हो जां कुछ भी करदे हो, प्लीज़ रिक्वेस्ट आ सच ने सच रहना, ठीक है कि नहीं। तुसीं नाले आपदा टाइम खराब करदे हो, नाले पब्लिक दा टाइम खराब करदे हो, इहदे नालों तुसीं कि ना वीर नूं इंसाफ देण दी गल करो। ये जट चढ़दी कला च सीगा ते जाण तों बाद चों होर भी चढ़दी कला च रहू। इन्हां नूं की लगता भी ये इंसाफ दित्ते बिना इन्हां दा खेड़ा छुट जू? वीर जी जिन्ना छेती इंसाफ देणगे कि ना उन्नी उह इन्हां दी जान सौखी होनी है, नहीं देणगे इन्होंने इदू बद तंग हो जाना। पू जी बीमार रेंदे ने बापू बलकौर सिंह जी, वो इन्नी मतलब जिद्दण उन्होंने ना सही डिसीजन ले लिया धरने धुरने वाला थोतो ये सांभिया नहीं जाना। रिक्वेस्ट आ उदू पहला पहला इंसाफ दे दो। किन्ने राजियां दा राज चले गया, किन्ने पंजाब दे मुख्यमंत्री चले गए, इन्हों तो हुआ ही साल आ, इत तो सौ सौ साल के राज लोगों के पट्टे गए। हंकार कहदा, हंकार ना करो, सौ सौ साल के राजे अज नौ नहीं जानते लोग, ये तो फिर एक मुख्यमंत्री ने। जे पंजाब पुलिस या जेल प्रबंधन एडा वधिया हुंदा तां अज आप बरसी ते ना इकट्ठे होंदे, आप कोई बाई की पार्टी या कोई ब्याह का प्रोग्राम करते होंगे। जे एडा तकड़ी सरकार गौरमेंट के हाथ कानून हुंदा, कानून मतलब पुलिस सही काम करती हुंदी तां बाई दे गोलियां मार जांदे यार बाहरों आके बंदे। थोड़ा काम आ थोनू असी मत मत दान दिता, ते थोनू मत दान दिता, दान दे के ठीक आ थोनू सत्ता ते बिठाया, सत्ता ते बिठा के ठीक है कि नहीं जी, थोनू सिक्योरिटी करन दा फर्ज सीगा साडे पिछलियां सरकारां नूं असी वधिया गिणदे आ, थोनू तां ताही बनाया सी, पर जे तुसी भी इहजा काम करोगे थोनू भी लाउण जाणदे आ। थोतो टाइम मंगदे आ, कलू तुसीं मंगोगे बलकौर सिंह तो टाइम, इन्ना मेरा वादा थोड़े नाल। असी उही आ जिहड़े तुहानूं मुख्यमंत्री की कुर्सी ते बिठाया, ठीक है कि नहीं, तां तुसीं टाइम देण जोगे होगे। कोई गल नहीं, सबर रखो, याद रखियो मेरी गल, एक दिन तुसीं टाइम मंगोगे, तुहानूं टाइम नहीं देना किसी ने। सिद्धू मूसेवाला की यादगारी बनाई हुई है तो इंटरनेट सेवावां बंद होण कारण जिन्ना अनुमान लगाया गया सी कि सिद्धू मूसेवाला के प्रशंसक इत्थे पहुँचणगे, उस तो कितने घट जिहड़े नौजवान ने सिद्धू मूसेवाला नूं चाहुण वाले ने इत्थे पहुँचे हुए ने। तो बाई जी होर ही पहुँचे ने अपने बच्चों के नाल, गलबात भी करते हैं बाई जी होर। बाई जी सत श्री अकाल जी। सत श्री अकाल भी जी। बाई जी कितों आए हो तुसीं, अपने आ दो बच्चे नाल लैके आए हो, कितों आए हो जी? मेरे भी छोटा बेटा, ये बड़ा बेटा मेरा, असी आए हैं लुधियाने तो जी, लुधियाने के कूम कलां के कोल चौंता मियाणी पिंड। असी आए हैं बाई की वरसी के सोग ते, असी कल चले सीगे ते रात असी इत्थे मूसे रहे, ते बड़ा वधिया इन्हां दा विचारां दा अरेंजमेंट सी, दुख च भी एडा वधिया अरेंजमेंट सी है ना। ते असी सीगा भी ना कई ताकतां जां कई सरकारां दीआं एजेंसियां इन्हां नूं डीफेम करन नूं फिरदियां, पर मैं उन्हां नूं दसना चाहुंदा थोड़े कहण नाल कुछ नहीं होना। ये बच्चों के दिल चों ते साडे दिल चों बजुर्गों के दिल चों ये बाई नूं कोई नहीं कढ सकदा, ठीक आ। दूजी गल, लोग कहिंदे ने जी इहदी असी इहदे फैन आ जां इहदी फैन फॉलोइंग बहुत आ, असी फैन इहदे किवें बणे, इहदे च काबिलियत सीगी, काबल सीगा बंदा, इहने सानूं आपदे आप बच्चों नूं बजुर्गों नूं सारिआं नूं फैन बनाया, ठीक है जी। असी सिर्फ इन्ना कहना चाहुंदे आ भी सानूं बाई दा जरूर इंसाफ दित्ता जावे, ठीक है जी। बाकी प्रैक्टिकल गल्लां जिहड़ियां तुसीं इंटरव्यू करदे हो जां जेलां चों करदे हो जां कुछ भी करदे हो, प्लीज़ रिक्वेस्ट आ सच ने सच रहना, ठीक है कि नहीं। तुसीं नाले आपदा टाइम खराब करदे हो, नाले पब्लिक दा टाइम खराब करदे हो, इहदे नालों तुसीं कि ना वीर नूं इंसाफ देण दी गल करो। ते बाकी वीरे देख लो सारिआं ने आ जाना, इन ये बंदे ने डीफेम नहीं होना, ये जट चढ़दी कला च सीगा ते जाण तों बाद चों होर भी चढ़ती कला च रहू। असी तो ना बैठे सीगे इत्थे गुरद्वारा साहब मूसे दे च, मैं बजुर्ग नाल गल करदा सीगा, मैं कहा भी सानू ये फील हुंदा भी बाई दे पिंड दे ना एडे एक वधिया बंदे ने, एडी वधिया बोली आ उन्हां दी, ऐ लगदा भी बाई बिची आ,
ਹੁਣ ਆਪਾਂ ਸੰਸਕਾਰ ਵਾਲੇ ਦਿਨ ਆਪਾਂ ਵੀ ਮਿਲੇ ਸੀਗੇ ਅਤੇ ਭੋਗ ਵਾਲੇ ਦਿਨ ਵੀ ਮਿਲੇ ਸੀਗੇ ਅਤੇ ਅੱਜ ਵੀ ਇਹ ਵੀਰੇ ਇਹ ਰਹਿੰਦੀ ਦੁਨੀਆ ਤੱਕ ਇਹ ਪਿਆਰ ਇੱਕ ਨਹੀਂ ਰਹੂਗਾ ਜਿੰਨਾ ਚਿਰ ਸਾਡੇ 'ਚ ਜਾਨ ਆ। ਦੇਖੋ ਮੌਤ ਮੈਨੂੰ ਵੀ ਆਉਣੀ ਆ, ਜਿਹੜਾ ਅੱਜ ਜੰਮਿਆ ਉਹਨੂੰ ਵੀ ਆਉਣੀ ਆ, ਬਾਈ ਨੂੰ ਵੀ ਆਈ ਆ, ਪਰ ਜਿੰਨਾ ਚਿਰ ਸਾਡੇ 'ਚ ਜਾਨ ਆ ਤੁਸੀਂ ਇਹਨੂੰ ਡੀਫੇਮ ਨਹੀਂ ਕਰ ਸਕਦੇ। ਇਹ ਜੱਟ ਚੜ੍ਹਦੀ ਕਲਾ 'ਚ ਰਹੂ ਬਈ। ਇਨਸਾਫ ਦੀ ਗੱਲ ਹੁੰਦੀ ਹੈ, ਪਰਿਵਾਰ ਹਾਲੇ ਤੱਕ ਇਨਸਾਫ ਹੈ ਨਾ ਮੰਗ ਰਿਹਾ। ਵੱਖ ਵੱਖ ਜਿਵੇਂ ਵਿਧਾਨ ਸਭਾ ਦੀ ਗੱਲ ਕਰ ਲਈਏ, ਵਿਧਾਨ ਸਭਾ ਦੇ ਬਾਹਰ ਜਾ ਕੇ ਵੀ ਪ੍ਰਦਰਸ਼ਨ ਕੀਤਾ ਜਾਂਦਾ ਹੈ, ਇਨਸਾਫ ਕਿਉਂ ਨਹੀਂ ਮਿਲ ਰਿਹਾ, ਉਹਦੇ ਪਿੱਛੇ ਕੀ ਕਾਰਨ ਮੰਨਦੇ ਹੋ ਤੁਸੀਂ? ਇਨਸਾਫ ਨਾ ਮਿਲਣ ਦੀ ਵੀਰੇ ਪਤਾ ਗੱਲ ਕੀ ਆ, ਜਿੱਥੇ ਤੱਕ ਜੇ ਤਾਂ ਹੋਵੇ ਕਿਸੇ ਹੋਰ ਨੇ ਕੰਮ ਕੀਤਾ ਫਿਰ ਤਾਂ ਇਹ ਫੜ ਕੇ ਦੇ ਦਿੰਦੇ। ਕੁਛ ਸਰਕਾਰਾਂ ਦੀ ਵੀ ਵਿੱਚ ਅਣਗਹਿਲੀ ਸੀ, ਗਲਤੀਆਂ ਲੁਕਾਉਣ ਦੇ ਮਾਰੇ ਕਿ ਨਾ ਉੱਧਰ ਸਹੀ ਲੈਣ 'ਤੇ ਨੂੰ ਨਹੀਂ ਤੁਰ ਰਹੇ। ਦੂਜੀ ਗੱਲ ਇਹਨਾਂ ਨੂੰ ਕੀ ਲੱਗਦਾ ਵੀ ਇਹ ਇਨਸਾਫ ਦਿੱਤੇ ਬਿਨਾਂ ਇਹਨਾਂ ਦਾ ਖਹਿੜਾ ਛੁੱਟ ਜੂ? ਵੀਰ ਜੀ ਜਿੰਨਾ ਛੇਤੀ ਇਨਸਾਫ ਦੇਣਗੇ ਕਿ ਨਾ ਉੱਨੀ ਉਹ ਇਹਨਾਂ ਦੀ ਜਾਨ ਸੌਖੀ ਹੋਣੀ ਆ, ਨਹੀਂ ਦੇਣਗੇ ਇਹਨਾਂ ਨੇ ਇਦੋਂ ਵੱਧ ਤੰਗ ਹੋਈ ਜਾਣਾ। ਇਹਨਾਂ ਨੂੰ ਰਿਕੁਐਸਟ ਆ ਭਗਵੰਤ ਮਾਨ ਵੀਰ ਨੂੰ, ਇਹਨਾਂ ਦੇ ਤਾਂ ਫੀਲਡ ਦਾ ਸੀਗਾ ਇਹ, ਜਿਵੇਂ ਇਹ ਵੀ ਆਰਟਿਸਟ ਨੇ ਉਹ ਵੀ, ਇਹਨਾਂ ਨੂੰ ਸਮਝਣੀ ਚਾਹੀਦੀ ਆ ਗੱਲ ਵੀ ਜਿੰਨੀ ਛੇਤੀ ਇਨਸਾਫ ਦੇਵਾਂਗੇ ਕਿ ਨਾ ਉੱਨੀ ਛੇਤੀ ਇਹਨਾਂ ਨੇ ਸੌਖੇ ਹੋਣਾ। ਬਾਕੀ ਦੂਜੀ ਗੱਲ ਇਨਸਾਫ ਤਾਂ ਲੈ ਕੇ ਰਵਾਂਗੇ। ਤੁਹਾਨੂੰ ਪਤਾ ਕੀ ਗੱਲ ਆ, ਤੁਹਾਨੂੰ ਇਹ ਪ੍ਰੋਬਲਮ ਆ, ਬਾਪੂ ਜੀ ਬਿਮਾਰ ਰਹਿੰਦੇ ਨੇ, ਬਾਪੂ ਬਲਕੌਰ ਸਿੰਘ ਜੀ, ਉਹ ਇੰਨੀ ਮਤਲਬ ਜਿੱਦਣ ਉਹਨਾਂ ਦੇ ਨਾ ਸਹੀ ਡਿਸੀਜ਼ਨ ਲੈ ਲਿਆ ਧਰਨੇ ਧੁਰਨੇ ਵਾਲਾ, ਥੋਤੋਂ ਇਹ ਸਾਂਭਿਆ ਨਹੀਂ ਜਾਣਾ। ਰਿਕੁਐਸਟ ਆ ਉਦੋਂ ਪਹਿਲਾਂ ਇਨਸਾਫ ਦੇ ਦਿਉ। ਇਸ ਕਰਕੇ ਜਿਵੇਂ ਅੱਜ ਮੂਸੇ ਦੇ ਵਿੱਚ ਇਕੱਠ ਹੋਣ ਨਾ ਰੋਕਣ ਦਾ ਜਾਂ ਕੋਈ ਟ੍ਰੈਫਿਕ ਦਾ ਮਸਲਾ ਜਾਂ ਕੋਈ ਕੁਛ ਵੀ ਹੋ ਸਕਦਾ, ਜੇ ਇਕੱਠ ਘਟਿਆ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਤੁਸੀਂ ਇਹਨੂੰ ਦਿਲਾਂ 'ਚੋਂ ਕੱਢਤਾ, ਠੀਕ ਹੈ ਕਿ ਨਹੀਂ? ਤੁਸੀਂ ਆਪਦੀ ਡੰਡੇ ਦੇ ਜ਼ੋਰ 'ਤੇ ਅੱਜ ਦਾ ਦਿਨ ਰੋਕ ਲਉਂਗੇ, ਜਿੱਦਣ ਕਿ ਨਾ ਬਾਪੂ ਜੀ ਨੇ ਡੰਡਾ ਚੱਕਿਆ ਉੱਦਣ ਥੋਤੋਂ ਰੁਕਣੇ ਨਹੀਂ ਬੰਦੇ। ਨਵੀਂ ਜਵਾਕ ਨੇ, ਹੁਣ ਮੇਰੀ ਗੱਲ ਸੁਣੋ, ਇਹਦੀ ਆ ਬੱਚੇ ਦੀ ਉਮਰ 11 ਸਾਲ ਦੀ ਆ, ਇਹਦੀ ਅੱਜ ਤੋਂ 10 ਸਾਲ ਨੂੰ ਜਾਂ 8 ਸਾਲ ਨੂੰ ਵੋਟ ਪਾਉਣੀ ਆ, ਠੀਕ ਹੈ ਕਿ ਨਹੀਂ ਜੀ? ਉਹਦੇ ਦਿਲ ਦੇ ਵਿੱਚ ਅੱਜ ਇਹ ਪਤਾ ਵੀ ਮੂਸੇ ਵਾਲੇ ਨਾਲ ਕੀ ਹੋਇਆ। ਰਾਜ ਦੀ ਗੱਲ ਸੁਣੋ, ਕਿੰਨੇ ਰਾਜਿਆਂ ਦਾ ਰਾਜ ਚਲੇ ਗਿਆ, ਕਿੰਨੇ ਪੰਜਾਬ ਦੇ ਮੁੱਖ ਮੰਤਰੀ ਚਲੇ ਗਏ, ਇਹਨਾਂ ਨੂੰ ਤਾਂ ਹੋਇਆ ਹੀ ਸਾਲ ਆ। ਇੱਥੇ ਤਾਂ 100-100 ਸਾਲ ਦੇ ਰਾਜ ਲੋਕਾਂ ਦੇ ਪੱਟੇ ਗਏ, ਹੰਕਾਰ ਕਾਹਦਾ? ਹੰਕਾਰ ਨਾ ਕਰੋ, 100-100 ਸਾਲ ਦੇ ਰਾਜੇ ਅੱਜ ਨਾਂ ਨਹੀਂ ਜਾਣਦੇ ਲੋਕ, ਇਹ ਤਾਂ ਫਿਰ ਇੱਕ ਮੁੱਖ ਮੰਤਰੀ ਨੇ। ਇਸ ਕਰਕੇ ਰਿਕੁਐਸਟ ਆ ਹੰਕਾਰ ਛੱਡ ਕੇ ਦੂਜੀਆਂ ਪਾਰਟੀਆਂ ਦੇ ਭਾਂਡਾ ਭੰਨਣ ਤੋਂ, ਜਿਹੜਾ ਤੁਹਾਡੇ ਰਾਜ 'ਚ ਜੋ ਗਲਤੀਆਂ ਹੋਈਆਂ ਕਿ ਨਾ ਉਹਨੂੰ ਸੁਧਾਰੋ, ਵੀਰ ਨੂੰ ਦਿਓ ਇਨਸਾਫ। ਹਾਂ ਮੈਂ ਇੱਕ ਗੱਲ ਦਾਅਵੇ ਨਾਲ ਕਹਿਣਾ ਚਾਹੁੰਦਾ, ਇਹ ਕਦੇ ਤਾਂ ਕਹਿੰਦੇ ਜੀ ਇੰਟਰਵਿਊ ਉਹ ਬਾਹਰਲੀ ਕਿਸੇ ਸਟੇਟ ਦੀ ਹੋਈ ਆ, ਜੇਲ੍ਹ ਦੀ, ਦੋ ਇੰਟਰਵਿਊ ਹੋਈਆਂ ਲੀਕ ਨਹੀਂ ਹੋਈਆਂ, ਚਲੋ ਹੋਈਆਂ, ਦੋ ਹੀ ਬਾਹਰਲੀਆਂ ਨੇ। ਹੁਣ ਤਾਂ ਤੁਸੀਂ ਮੰਨ ਲਓ ਵੀ ਪੰਜਾਬ ਦੇ ਵਿੱਚੋਂ ਇੱਕ ਗੈਂਗਸਟਰ ਬੰਦਾ ਇੰਟਰਵਿਊ ਦੇ ਰਿਹਾ। ਦੂਜੀ ਗੱਲ ਉਹਨੇ ਬਿਸ਼ਨੋਈ ਨੇ ਇੱਕ ਗੱਲ ਕਹੀ, ਕਹਿੰਦਾ ਇਹਨੂੰ ਇੰਨੀ ਫੇਮ ਕਿਉਂ ਮਿਲ ਰਹੀ ਹੈ, ਇਹਨੇ ਕੌਮ ਲਈ ਕੀਤਾ ਕੀ ਆ? ਠੀਕ ਆ, ਪਹਿਲੀ ਤਾਂ ਗੱਲ ਵੀਰ ਆਪਦੀ ਮੰਜੀ ਥੱਲੇ ਸੋਟਾਂ ਮਾਰੋ, ਤੁਸੀਂ ਕੌਮ ਲਈ ਕੀ ਕੀਤਾ, ਤੁਸੀਂ ਦੇਸ਼ ਲਈ ਕੀ ਕੀਤਾ? ਤੁਸੀਂ ਬੁਲਟ ਪਰੂਫ ਗੱਡੀਆਂ ਦੇ ਤਰੀਕ 'ਤੇ ਆਉਂਦੇ ਹੋ, ਤੁਸੀਂ ਕਹਿੰਦੇ ਹੋ ਮੈਂ ਜੇਲ੍ਹਾਂ ਵਿੱਚ ਹੋਸਟਲ ਲਾਂਘੂ ਰਹਿਣਾ, ਇਹੀ ਗੱਲ ਕਹਿ ਰਿਹਾ ਜੀ ਉਹ। ਅਤੇ ਇਹ ਵੀਰ ਲੱਖਾਂ ਦਾ ਮਹੀਨੇ ਦਾ ਟੈਕਸ ਦਿੰਦਾ ਜੀ ਸ਼ੋਆਂ ਦਾ, ਠੀਕ ਆ, ਕੌਮ ਲਈ। ਲੋਕਾਂ ਨੂੰ ਪਤਾ ਗੀਤ ਬੰਦੀ ਸਿੰਘਾਂ ਦਾ ਪਾਣੀ ਦੇ ਮੁੱਦਿਆਂ 'ਤੇ ਬਾਈ ਨੇ ਗਾਇਆ, ਇਹ ਕੌਮ ਲਈ ਉਹ ਕੀਤਾ, ਠੀਕ ਆ। ਇੱਕ ਉਹਨੇ ਗੱਲ ਕਹੀ ਫੌਜ ਲਈ ਕੀ ਕੀਤਾ, ਇੱਕ ਨਾ ਇੱਧਰ ਅਟੈਕ ਹੋਇਆ ਸੀ ਆਪਣੇ ਹਵਾਈ ਅੱਡੇ 'ਤੇ, ਉਦੋਂ ਬਾਈ ਹਜੇ ਸਟਾਰ ਨਹੀਂ ਸੀ, ਇਹਨੇ ਫੇਸਬੁੱਕ 'ਤੇ ਇੱਕ ਨਾ ਆਪਦਾ ਗੀਤ ਰਿਲੀਜ਼ ਕੀਤਾ ਸੀ, ਉਹ ਜਿਹੜੇ ਸ਼ਹੀਦ ਹੋਏ ਸੀ ਆਪਣੇ ਫੌਜੀ, ਠੀਕ ਆ ਕਿ ਨਹੀਂ? ਬਾਕੀ ਵੀਰੇ ਤੁਹਾਨੂੰ ਸਮਝਾਉਣ ਦੀ ਸਾਨੂੰ ਕੋਈ ਲੋੜ ਨਹੀਂ, ਠੀਕ ਆ ਕਿ ਨਹੀਂ? ਤੁਹਾਡੀ ਲਾਈਨ ਹੋਰ ਆ, ਸਾਡੀ ਹੋਰ ਆ, ਸਾਨੂੰ ਪਤਾ ਮੂਸੇ ਵਾਲਾ ਸਾਡੇ ਲਈ ਕੀ ਆ, ਸਾਡੇ ਘਰ ਦਾ ਮੈਂਬਰ ਆ, ਸਾਡੇ ਘਰੇ ਸੱਥਰ ਆ, ਠੀਕ ਆ ਕਿ ਨਹੀਂ? ਅਤੇ ਇਸ ਲਈ ਸਾਨੂੰ ਸਮਝਾਉਣ ਦੀ ਲੋੜ ਨਹੀਂ, ਤੁਸੀਂ ਆਪਦੀ ਮੰਜੀ ਥੱਲੇ ਸੋਟਾਂ ਮਾਰੋ। ਤੁਸੀਂ ਪੁੱਤ ਨਿਰਦੋਸ਼ ਪੁੱਤਾਂ ਦੀ ਜਾਨ ਲੈਣ ਤੋਂ ਸਿਵਾਏ ਕੀਤਾ ਕੀ ਆ, ਮੈਨੂੰ ਦੱਸ ਦਿਓ? ਕੁਛ ਨਹੀਂ ਕੀਤਾ, ਕੋਈ ਇਹ ਬਹਾਦਰੀ ਵਾਲੀ ਗੱਲ ਨਹੀਂ, ਜੇਲ੍ਹਾਂ 'ਚ ਰਹਿਣਾ, ਠੀਕ ਆ ਕਿ ਨਹੀਂ, ਆਪਦੇ ਆਪ ਨੂੰ ਗੈਂਗਸਟਰ ਕਹਾਉਣਾ, ਇਹ ਸਮਾਜਿਕ, ਮੇਰੀ ਗੱਲ ਸੁਣੋ, ਇਹ ਜੇਲ੍ਹ 'ਚ ਜਾਣਾ ਕੋਈ ਬਹੁਤ ਬਹਾਦਰੀ ਦੀ ਗੱਲ ਆ? ਜੇਲ੍ਹ 'ਚ ਉਹ ਬੰਦਾ ਰੱਖਦੇ ਹੁੰਦੇ ਆ ਜਿਹੜਾ ਬੰਦਾ ਸਮਾਜ 'ਚ ਰਹਿਣ ਦੇ ਯੋਗ ਨਾ ਹੋਵੇ,
ਠੀਕ ਹੈ ਕਿ ਨਹੀਂ? ਤੁਸੀਂ ਇਹਨੂੰ ਬਹਾਦਰੀ ਸਮਝਦੇ ਹੋ? ਠੀਕ ਆ, ਸਾਨੂੰ ਪਤਾ ਵੀਰੇ ਤੁਸੀਂ ਸਟੇਟ ਦੇ ਅਤੇ ਏਜੰਸੀਆਂ ਦੇ ਹੱਥ ਠੋਕੇ ਹੋ, ਤੁਸੀਂ ਅੱਗੇ ਨਾ ਇੰਟਰਵਿਊ ਦਿੱਤੀ, ਹੁਣੀ ਕਿਉਂ ਦਿੱਤੀ? ਪਰ ਮੈਂ ਫਿਰ ਇਹੀ ਦੁਬਾਰਾ ਲਫ਼ਜ਼ ਦੁਹਰਾਉਣਾ ਵੀ ਇਹਨੂੰ ਤੁਸੀਂ ਬੰਦੇ ਨੂੰ ਸਾਡੇ ਦਿਲਾਂ 'ਚੋਂ ਨਹੀਂ ਕੱਢ ਸਕਦੇ। ਤੁਸੀਂ ਹੋਰ ਵੀ ਬਹੁਤ ਕੁਛ ਕਰੋਗੇ, ਅੱਜ ਤਾਂ ਤੁਹਾਡੀ ਸਟਾਰਟਿੰਗ ਆ, ਹੋਰ ਵੀ ਬਹੁਤ ਕੁਛ ਕਰੋਗੇ ਇਹ ਵੀਰੇ, ਹੋਰ ਬਹੁਤ ਕੁਛ ਕਰਨਗੇ। ਇਸ ਲਈ ਸਾਨੂੰ ਸਲਾਹਾਂ ਨਾ ਦਿਓ, ਪਲੀਜ਼ ਆਪਦੇ ਕੇਸਾਂ ਨਹੀਂ ਧਿਆਨ ਦਿਓ। ਜਿਹੜੇ ਤੁਸੀਂ ਨਿਰਦੋਸ਼ ਬੰਦਾ ਮਾਰਿਆ ਹੈਗਾ ਨਾ, ਉਹਦੇ 'ਚੋਂ ਕਿਵੇਂ ਪਾਪਾਂ 'ਚੋਂ ਨਿਕਲ, ਜੇ ਤੁਹਾਨੂੰ ਅਦਾਲਤਾਂ ਛੱਡ ਦੇਣਗੀਆਂ ਜਾਂ ਹੋਰ ਕੋਈ ਛੱਡ ਦੇ, ਅਸੀਂ ਸਵੇਰੇ ਸ਼ਾਮ ਸ਼ਰਾਫ ਦਿੰਦੇ ਹਾਂ ਤੁਹਾਨੂੰ, ਠੀਕ ਆ? ਤੁਸੀਂ ਜਿਹੜੀਆਂ ਖਾਲਿਸਤਾਨ ਦੀਆਂ ਜਾਂ ਆਹ ਹਿੰਦੁਸਤਾਨ ਦੀਆਂ, ਇਹਦੇ ਵਿੱਚ ਸਾਨੂੰ ਨਾਲ ਜਾਓ, ਅਸੀਂ ਲੈਣਾ ਇਨਸਾਫ। ਜਿਹੜਾ ਖੂਨੀ ਆ, ਖੂਨੀ ਨੇ ਖੂਨੀ ਰਹਿਣਾ, ਸਾਰੀ ਦੁਨੀਆ ਨੂੰ ਪਤਾ ਵੀ ਇੱਕ ਜੇਲ੍ਹ ਦੇ ਵਿੱਚ ਵੀ ਖੂਨੀ ਝੜਪ ਹੁੰਦੀ ਹੈ। ਦੋ ਨੌਜਵਾਨ ਸੀਗੇ ਜਾਂ ਜਿਹੜੇ ਕਿਹਾ ਜਾਂਦਾ ਵੀ ਸਿੱਧੂ ਮੂਸੇਵਾਲਾ ਦੇ ਕਤਲ ਦੇ ਵਿੱਚ ਸ਼ਾਮਿਲ ਸੀਗੇ, ਉਹਨਾਂ ਦੀ ਡੈਥ ਹੋ ਜਾਂਦੀ ਹੈ, ਜੇਲ੍ਹ ਦਾ ਜੇਲ੍ਹ ਪ੍ਰਸ਼ਾਸਨ ਦਾ ਪ੍ਰਬੰਧਨ ਕਿਵੇਂ ਦੇਖਦੇ ਹੋ ਜੇਲ੍ਹ ਨੂੰ ਲੈ ਕੇ, ਜਿਵੇਂ ਜੇਲ੍ਹ ਦੇ ਵਿੱਚ ਇਹ ਘਟਨਾ ਵਾਪਰਦੀ ਹੈ? ਵੀਰੇ ਪ੍ਰਬੰਧਨ ਤਾਂ ਉੱਦਣ ਹੀ ਦੇਖ ਲਿਆ ਸੀ ਜਿੱਦਣ ਇੱਥੋਂ ਆਪਣੇ ਕਿਹੜਾ ਉਹ ਗੈਂਗਸਟਰ ਭੱਜਿਆ ਸੀਗਾ ਇਹਨਾਂ ਦੀ ਕਸਟਡੀ 'ਚੋਂ। ਦੂਜੀ ਗੱਲ, ਉਹ ਜਿਹੜੇ ਗੈਂਗਸਟਰ ਮਰੇ ਨੇ, ਉਹ ਪਤਾ ਨਹੀਂ, ਆਪਾਂ ਨੂੰ ਤਾਂ ਆਪਸ ਵਿੱਚ ਹੀ ਦੋਸਤ ਦੱਸਦੇ ਨੇ ਉਹਨਾਂ ਦੀ ਕਿ ਨਹੀਂ। ਇੱਕ ਰੱਬ ਕਹਿੰਦਾ ਹੁੰਦਾ, ਆਪ ਆ ਕੇ ਥੱਪੜ ਨਹੀਂ ਮਾਰਦਾ, ਮੱਤ ਮਾਰਦਾ ਹੁੰਦਾ। ਉਹਨਾਂ ਨੇ ਕੀਤਾ ਪਾਪ, ਉਹ ਦੋ ਗੈਂਗ ਨੇ, ਜੱਗੂ ਆ ਜਾਂ ਇਹ ਆ, ਠੀਕ ਆ ਜੀ, ਉਹਨਾਂ ਨੇ ਮਰਨਾ ਹੀ ਸੀ। ਦੂਜੀ ਗੱਲ ਪ੍ਰਬੰਧਨ, ਜੇ ਪੰਜਾਬ ਪੁਲਿਸ ਜਾਂ ਜੇਲ੍ਹ ਪ੍ਰਬੰਧਨ ਐਡਾ ਵਧੀਆ ਹੁੰਦਾ ਤਾਂ ਅੱਜ ਆਪਾਂ ਬਰਸੀ 'ਤੇ ਨਾ ਇਕੱਠੇ ਹੁੰਦੇ, ਆਪਾਂ ਕੋਈ ਬਾਈ ਦੀ ਪਾਰਟੀ ਜਾਂ ਕੋਈ ਵਿਆਹ ਦਾ ਪ੍ਰੋਗਰਾਮ ਕਰਦੇ ਹੁੰਦੇ। ਜੇ ਐਡਾ ਤਕੜੀ ਸਰਕਾਰ ਗੌਰਮੈਂਟ ਦੇ ਹੱਥ ਕਾਨੂੰਨ ਹੁੰਦਾ, ਕਾਨੂੰਨ ਮਤਲਬ ਪੁਲਿਸ ਸਹੀ ਕੰਮ ਕਰਦੀ ਹੁੰਦੀ ਤਾਂ ਬਾਈ ਦੇ ਗੋਲੀਆਂ ਮਾਰ ਜਾਂਦੇ ਯਾਰ ਬਾਹਰੋਂ ਆ ਕੇ ਬੰਦੇ। ਅੱਛਾ, ਇੱਕ ਇਹਨਾਂ ਦਾ MLA ਆ, ਪਤਾ ਨਹੀਂ ਅਰੋੜਾ, ਮੈਂ ਨਹੀਂ ਉਹਨੂੰ ਬੜਾ ਜਾਣਦਾ, ਕਿਉਂ ਇਹ ਹੁਣੀ ਫੇਮਸ ਹੋਇਆ ਸਾਲਕ ਦੇ, ਉਹ ਬੰਦਾ ਗੱਲ ਕਹਿ ਰਿਹਾ ਜੀ ਗਨਮੈਨ ਨਹੀਂ, ਇਹਨੂੰ ਗਨਮੈਨ ਦਿੱਤੇ ਸੀ, ਗਨਮੈਨ ਨਹੀਂ ਲੈ ਕੇ ਗਿਆ। ਬਾਈ ਜੀ ਮੰਨਿਆ ਉਹਦੀ ਗਲਤੀ ਆ, ਉੱਦਣ ਨਹੀਂ ਗਨਮੈਨ ਲੈ ਕੇ ਗਿਆ, ਠੀਕ ਹੈ ਕਿ ਨਹੀਂ? ਆਹ 6 ਸਾਲ ਦਾ ਮੁੰਡਾ ਗੋਲੀਆਂ ਮਾਰ ਕੇ ਮਾਰਿਆ, ਇਹ ਸੀ ਸ਼ਹਿਰ 'ਚ ਮਾਨਸਾ ਦੇ ਵਿੱਚ, ਉਹਨੂੰ ਗਨਮੈਨ ਦੀ ਲੋੜ ਸੀ? ਤੁਹਾਡਾ ਕੰਮ ਆ, ਤੁਹਾਨੂੰ ਅਸੀਂ ਮਤ ਦਾਨ ਦਿੱਤਾ, ਅਤੇ ਤੁਹਾਨੂੰ ਮਤ ਦਾਨ ਦਿੱਤਾ, ਦਾਨ ਦੇ ਕੇ ਠੀਕ ਆ ਤੁਹਾਨੂੰ ਸੱਤਾ 'ਤੇ ਬਿਠਾਇਆ, ਸੱਤਾ 'ਤੇ ਬਿਠਾ ਕੇ ਠੀਕ ਆ ਕਿ ਨਹੀਂ ਜੀ, ਤੁਹਾਨੂੰ ਸਿਕਿਉਰਿਟੀ ਕਰਨ ਦਾ ਫਰਜ਼ ਸੀਗਾ ਸਾਡੇ। ਐਂ ਨਹੀਂ ਵੀ ਹੁਣ ਮੈਂ ਮੰਨ ਲਾ ਅੱਜ ਕੋਈ ਗੱਲ ਕਰ ਰਿਹਾ, ਕਿਹਨੂੰ ਗਨਮੈਨ ਦੇ ਦੇਣਗੇ, ਗਨਮੈਨ ਕਿਹਨੂੰ ਦੇ ਦੇਣਗੇ? 6 ਸਾਲ ਦੇ ਬੱਚੇ ਦੀ ਮੌਤ ਹੋ ਰਹੀ ਆ, ਮਰਡਰ ਹੋ ਰਹੇ ਨੇ। ਅੱਛਾ, ਇਹ ਗੱਲ ਕਹਿੰਦੇ ਆ ਪਿਛਲੀਆਂ ਸਰਕਾਰਾਂ ਲਾਈਆਂ ਹੀ ਤਾਂ ਸੀ, ਅਸੀਂ ਪਿਛਲੀਆਂ ਸਰਕਾਰਾਂ ਨੂੰ ਅਸੀਂ ਵਧੀਆ ਗਿਣਦੇ ਹਾਂ, ਤੁਹਾਨੂੰ ਤਾਂ ਹੀ ਬਣਾਇਆ ਸੀ। ਪਰ ਜੇ ਤੁਸੀਂ ਵੀ ਇਹੋ ਜਿਹਾ ਕੰਮ ਕਰੋਗੇ, ਤੁਹਾਨੂੰ ਵੀ ਲਾਉਣ ਜਾਣਦੇ ਹਾਂ ਅਸੀਂ, ਤੁਹਾਨੂੰ ਵੀ ਚੰਗੀ ਤਰ੍ਹਾਂ ਸਮਝਾਉਣ ਜਾਣਦੇ ਹਾਂ, ਠਹਿਰੋ, ਠੀਕ ਹੈ ਕਿ ਨਹੀਂ? ਜੇ ਤੁਸੀਂ ਇਨਸਾਫ ਨਾ ਦਿੱਤਾ ਤਾਂ ਤੁਹਾਡਾ ਵੀ ਵੀਰੇ 5 ਵਾਰ ਦਾ ਮੁੱਖ ਮੰਤਰੀ MLA ਦੀ ਸੀਟ ਹਰਿਆ ਨਾ, ਤੁਸੀਂ ਤਾਂ ਅਜੇ ਬਣੇ ਪਹਿਲੀ ਵਾਰ ਹੋ, ਤੁਹਾਨੂੰ ਤਾਂ ਸਾਲ ਹੋਇਆ, ਸਾਲ ਪੂਰਾ ਕਰ ਲਓ, ਇਨਸਾਫ ਦੇ ਦਿਓ, ਲੋਕਾਂ ਦੀ ਜਾਨ ਮਾਲ ਔਰ ਜਿਹੜੇ NRI ਭਰਾ ਆਉਂਦੇ ਆ ਉਹਨਾਂ 'ਚ ਵਿਸ਼ਵਾਸ ਬਣੇ, ਤੁਹਾਡੀ ਧਰਤੀ 'ਤੇ ਆਉਣ ਲੋਕ। ਸਿੱਧੂ ਮੂਸੇਵਾਲਾ ਦੇ ਮਾਤਾ ਪਿਤਾ ਜਿਹੜੇ ਨਾ ਪ੍ਰਦਰਸ਼ਨ ਕਰਦੇ ਨੇ ਵਿਧਾਨ ਸਭਾ ਦੇ ਬਾਹਰ, ਅਤੇ ਕੈਬਨਿਟ ਮੰਤਰੀ ਜਿਹੜੇ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਉਹਨਾਂ ਨੂੰ ਭਰੋਸਾ ਦਵਾਉਂਦੇ ਵੀ ਇਨਸਾਫ ਦਵਾਇਆ ਜਾਏਗਾ, ਜਾਂ ਬਹੁਤੇ ਜਿਹੜੇ ਹੈ ਨਾ ਜਿਹੜੇ ਦੋਸ਼ੀ ਸੀਗੇ ਉਹ ਹਿਰਾਸਤ 'ਚ ਵੀ ਲਏ ਗਏ ਨੇ, ਤਾਂ ਇਨਸਾਫ ਜ਼ਰੂਰ ਦਵਾਇਆ ਜਾਏਗਾ, ਉਹਨਾਂ ਵੱਲੋਂ ਭਰੋਸਾ ਦਵਾਇਆ ਗਿਆ ਜੀ। ਵੀਰ ਭਰੋਸਾ ਤਾਂ ਉਹ ਸਾਲ ਦਾ ਦਵਾਉਂਦੇ ਨੇ, ਅੱਜ 8-9 ਮਹੀਨੇ ਹੋ ਗਏ ਭਰੋਸਾ ਦਵਾਉਣ ਨਾਲ ਤਾਂ। ਅੱਛਾ, ਜੇ ਉਹਨਾਂ ਦੇ ਉਹਨਾਂ 'ਚ ਇੰਨੀ ਕੁ ਨਾ ਉਹ ਐਕਟਿਵ ਹੁੰਦੇ ਇਨਸਾਫ ਦਵਾਉਣ 'ਚ, ਤਾਂ ਬਾਪੂ ਬਲਕੌਰ ਸਿੰਘ ਨੂੰ ਦੁੱਖ ਦੀ ਘੜੀ ਦੇ ਵਿੱਚ ਸਟੰਟ ਪਾ ਕੇ ਵਿਧਾਨ ਸਭਾ ਦੇ ਮੂਹਰੇ ਧਰਨਾ ਦੇਣਾ ਪੈਂਦਾ? ਉਹਨਾਂ ਦਾ ਫਰਜ਼ ਸੀਗਾ ਇਹਦਾ ਸੇਵਾ ਠੰਡਾ ਹੋਣ ਤੋਂ ਪਹਿਲਾਂ ਦੱਸ ਦੇ ਵੀ ਆਹ ਤਾਂ ਬੰਦਿਆਂ ਨੇ ਕੀਤਾ, ਪੈਸੇ ਦੇ ਕੇ ਪੈਸੇ ਲੈ ਕੇ ਮਰਡਰ, ਠੀਕ ਆ, ਕਰਾਉਣ ਵਾਲਾ ਕਿਹੜਾ, ਕਿਰਾਇਆ ਕਿਹਨੇ ਆ, ਪੈਸੇ ਕਿਹਨੇ ਦਿੱਤੇ ਆ, ਠੀਕ ਆ, ਉਹਦਾ ਮੋਟਿਵ ਕੀ ਸੀਗਾ ਵੀ ਕਿਉਂ ਇਹਨੂੰ ਮਤਲਬ ਉਹਨੇ ਮਰਡਰ ਕਰਾਇਆ? ਦੂਜੀ ਗੱਲ, ਵਿਧਾਨ ਸਭਾ ਦੇ ਮੂਹਰੇ ਕੁਲਦੀਪ ਸਿੰਘ ਧਾਲੀਵਾਲ ਬਾਹਰ ਆ ਗਏ, ਚਲੋ ਮਾਨਯੋਗ ਨੇ ਸਾਡੇ, ਉਹ ਮੁੱਖ ਮੰਤਰੀ ਨੂੰ ਕੀ ਹੁੰਦਾ ਸੀ, ਉਹਨਾਂ ਨੂੰ ਅੱਧਾ ਘੰਟਾ ਦੇ ਨਹੀਂ ਸੀ ਸਕਦੇ? ਅੱਜ ਥੋਤੋਂ ਟਾਈਮ ਮੰਗਦੇ ਹਾਂ, ਕੱਲ੍ਹ ਤੁਸੀਂ ਮੰਗੋਗੇ ਬਲਕੌਰ ਸਿੰਘ ਤੋਂ ਟਾਈਮ, ਇੰਨਾ ਮੇਰਾ ਵਾਅਦਾ ਤੁਹਾਡੇ ਨਾਲ, ਅਸੀਂ ਉਹੀ ਹਾਂ ਜਿਹੜੇ ਤੁਹਾਨੂੰ ਮੁੱਖ ਮੰਤਰੀ ਦੀ ਕੁਰਸੀ 'ਤੇ ਬਿਠਾਇਆ, ਠੀਕ ਹੈ ਕਿ ਨਹੀਂ? ਤਾਂ ਤੁਸੀਂ ਟਾਈਮ ਦੇਣ ਜੋਗੇ ਹੋਗੇ, ਕੋਈ ਗੱਲ ਨਹੀਂ, ਸਬਰ ਰੱਖੋ, ਯਾਦ ਰੱਖਿਓ ਮੇਰੀ ਗੱਲ, ਇੱਕ ਦਿਨ ਤੁਸੀਂ ਟਾਈਮ ਮੰਗੋਗੇ, ਤੁਹਾਨੂੰ ਟਾਈਮ ਨਹੀਂ ਦੇਣਾ ਕਿਸੇ ਨੇ। ਇਹ ਵੀਰੇ
ਗੱਲ ਹੋਣੀ ਓ ਹੋਣੀ ਆ ਤੇ ਇਹ ਇਨਸਾਫ ਵਾਲੀ ਮੰਗ ਆ ਜਿਹੜੀ ਉਹ ਬਾਪੂ ਬਲਕੌਰ ਸਿੰਘ ਜਿਵੇਂ ਕਹੂਗਾ ਜਿੱਥੇ ਕਹੂਗਾ ਠੀਕ ਹੈ ਕਿ ਨਹੀਂ ਉਹਦੇ ਨਾਲ ਖੜੇ ਆ ਮੈਂ ਖੜਾ ਮੇਰੇ ਬੱਚੇ ਖੜੇ ਆ ਦੋ ਠੀਕ ਆ ਜਿੱਥੇ ਕਹਿਣਗੇ ਉੱਥੇ ਖੜਾਂਗੇ ਬੱਚਿਆਂ ਦੀ ਉਮਰ ਕਿੰਨੀ ਹੈ ਜੀ ਤੁਹਾਡਾ ਵੱਡਾ ਬੱਚਾ ਮੁੰਡਾ ਹੈ ਜਿਹੜਾ ਤੇ ਇਹਦੀ ਛੋਟੀ ਕਿੰਨੀ ਉਮਰ 15 ਸਾਲ ਦੀ ਏਜ ਆ ਜੀ ਇਹਦੀ 11 ਸਾਲ ਦੀ ਅੱਛਾ ਜਦੋਂ 6 ਸਾਲ ਦੇ ਬੱਚੇ ਦਾ ਕਤਲ ਹੁੰਦਾ ਦਿਨ ਦਿਹਾੜੇ ਗੋਲੀਆਂ ਚੱਲ ਜਾਂਦੀਆਂ ਨੇ ਹਨਾ ਤਾਂ ਫਿਰ ਬੱਚੇ ਘਰ ਦੇ ਵਿੱਚ ਕੀ ਡਿਸਕਸ਼ਨ ਕਰਦੇ ਨੇ ਤੁਹਾਡੇ ਨਾਲ ਲਾਅ ਐਂਡ ਆਰਡਰ ਨੂੰ ਲੈ ਕੇ ਬੱਚਿਆਂ ਨੂੰ ਵੀਰੇ ਪਤਾ ਚੱਕਰ ਕੀ ਆ ਬੱਚਿਆਂ ਨੂੰ ਤਾਂ ਚਲੋ ਉਹਨਾਂ ਨੂੰ ਜ਼ਿਆਦਾ ਧੱਕਾ ਇਹਦਾ ਕਿਉਂ ਉਹ ਇਹਨੂੰ ਫੋਲੋ ਕਰਦੇ ਸੀਗੇ ਪਰ ਉਹਨਾਂ ਨਾਲੋਂ ਜ਼ਿਆਦਾ ਟੈਨਸ਼ਨ ਸਾਨੂੰ ਹੋ ਜਾਂਦੀ ਆ ਸਾਨੂੰ ਰਾਤ ਨੂੰ 1 ਵਜੇ ਨੀਂਦ ਨਹੀਂ ਆਉਂਦੀ ਹੁਣ ਜਿਹਦੇ ਬੱਚੇ ਆ ਮੇਰੇ ਦੋ ਠੀਕ ਹੈ ਜੀ ਮੈਂ ਇਹਨਾਂ ਨੂੰ GDP 'ਚ ਹਿੱਸਾ ਪਾਉਣਾ ਖੇਤੀ ਕਰਦਾ ਮੇਰਾ ਰੁਜ਼ਗਾਰ ਆ ਖੇਤੀ ਕਰਨਾ ਮੈਂ ਵੀ ਦੇਸ਼ ਨੂੰ ਅੱਗੇ ਵਧਾ ਰਿਹਾ ਜੇ ਮੇਰੇ ਬੱਚੇ ਨੇ ਸਿਕਿਓਰ ਹੁਣ ਇਹ ਬੱਚਿਆਂ ਨੂੰ ਤਾਂ ਇੰਨਾ ਪਤਾ ਮੂਸੇ ਵਾਲੇ ਦੇ ਗੋਲੀਆਂ ਵੱਜੀਆਂ ਸਾਨੂੰ ਪਤਾ ਵੀ 6 ਸਾਲ ਦਾ ਮੁੰਡਾ ਵੀ ਮਰ ਗਿਆ ਉਹ ਵੀ ਕਿਸੇ ਮਾਂ ਦਾ ਪੁੱਤ ਸੀ ਠੀਕ ਹੈ ਕਿ ਨਹੀਂ ਜੀ ਔਰ ਜਦੋਂ ਆਪਦੇ ਬੱਚਿਆਂ ਨਹੀਂ ਦੇਖਦੇ ਹਾਂ ਤਾਂ ਰੋਣ ਨਿਕਲਦਾ ਵੀ ਐਡੀ ਕੁ ਮਤਲਬ ਘਟੀਆ ਸੋਚ ਹੋ ਗਈ ਲੋਕਾਂ ਦੀ ਮਾਰਨ ਵਾਲਿਆਂ ਦੀ ਵੀ ਅਤੇ ਇਨਸਾਫ ਦੇਣ ਵਾਲਿਆਂ ਦੀ ਇੱਕ ਸਿਆਣਿਆਂ ਦੀ ਕਹਾਵਤ ਸੀਗਾ ਇੱਕ ਕੌਂ ਮਾਰ ਕੇ ਟੰਗਿਆ ਹੋਵੇ ਕਿ ਨਾ ਤਾਂ ਸਾਰਾ ਕੁਛ ਠੀਕ ਰਹਿੰਦਾ ਇਹ ਜਿੰਨਾ ਚਿਰ ਇਹ ਸਰਕਾਰ ਨਹੀਂ ਕਰਦੀ ਉਨਾ ਚਿਰ ਇਹ ਕੁਛ ਨਹੀਂ ਹੋਣਾ ਸੈਂਟਰ ਦੀ ਗੱਲ ਸੁਣ ਲਓ ਜੀ BJP ਸਾਡਾ ਵਿਰੋਧੀ ਆ ਕਿਸਾਨੀ ਅੰਦੋਲਨ ਵੇਲੇ ਵਿਰੋਧੀ ਰਿਹਾ ਪਰ ਜੋਗੀ ਦੇ ਅਸੀਂ ਇੱਕ ਗੱਲ ਦੇ ਫੈਨ ਹਾਂ ਵੀ ਉਹ ਕ੍ਰਾਈਮ ਨੂੰ ਲਗਾਮ ਪਾਉਂਦਾ ਘਰ ਢਾਉਂਦਾ ਜੋ ਵੀ ਪ੍ਰੋਸੀਜਰ ਆ ਉਹ ਚਲੋ ਆਪਦਾ ਕਰਦਾ ਇੱਥੇ ਦੀ ਗੌਰਮੈਂਟ ਕੀ ਕਰਦੀ ਆ ਜੇ ਕੋਈ ਕ੍ਰਾਈਮ ਕਰਦਾ ਉਹਨੂੰ ਕਿ ਨਾ ਜਵਾਈਆਂ ਵਾਂਗੂ ਇੰਟੈਰੋਗੇਸ਼ਨ 'ਤੇ ਲਿਆਉਂਦੇ ਨੇ ਉੱਥੋਂ ਉਹ ਆਪਦੀ ਗਰਲਫ੍ਰੈਂਡ ਨਾਲ ਭੱਜ ਵੀ ਜਾਂਦਾ ਪੰਜਾਬ ਦੀ ਇਹ ਹਾਲਾਤ ਆ ਹਾਲਾਂਕਿ BJP ਨੂੰ ਜਾਂ ਮੈਂ ਕਾਂਗਰਸ ਨੂੰ ਜਾਂ ਮੈਂ ਹੋਰ ਕਿਸੇ ਨੂੰ ਮੈਂ ਉਹ ਨਹੀਂ ਹੀਰੋ ਨਹੀਂ ਬਣਾਉਣਾ ਚਾਹੁੰਦਾ ਵੀ ਇਹ ਮਾੜੇ ਨੇ ਜੀ ਉਹ ਚੰਗੇ ਨੇ ਉਹ ਵੀ ਮਾੜੇ ਨੇ ਅਸੀਂ ਮਾੜੇ ਹੀ ਕਹਿੰਦੇ ਹਾਂ ਜੇ ਉਹ ਮਾੜੇ ਨਾ ਹੁੰਦੇ ਅਸੀਂ ਤੁਹਾਨੂੰ ਕਿਉਂ ਲਿਆਉਂਦੇ ਪਰ ਰੌਲਾ ਤਾਂ ਇਹ ਆ ਵੀ ਹਾਲਾਤ ਪੰਜਾਬ ਦੇ ਬਾਹਲੇ ਮਾੜੇ ਨੇ ਹਾਲਾਤ ਪੰਜਾਬ ਦੇ ਇੰਨੇ ਕੁ ਮਾੜੇ ਨੇ 6 ਸਾਲ ਦਾ ਬੱਚਾ ਸੜਕ ਦੇ ਵਿੱਚ ਤੁਰ ਕੇ ਜਾਂਦਾ ਔਰ ਪਿਓ ਦੀ ਅਤੇ ਮਾਂ ਦੀ ਗੋਦੀ 'ਚ ਨਹੀਂ ਆਉਣਾ ਕਿੱਡੀ ਸ਼ਰਮ ਦੀ ਗੱਲ ਆ ਕਿੱਡਾ ਤਕੜਾ ਪ੍ਰਸ਼ਾਸਨ ਆ ਆਪਣਾ ਇਸ ਲਈ ਇਹਨੂੰ ਲਗਾਮ ਪਾਓ ਅਤੇ ਦੂਜੀ ਗੱਲ ਜਿਹੜੀ ਕੋਈ ਵੀ ਬੇਅਦਬੀਆਂ ਹੋਈਆਂ ਉਹਦਾ ਵੀ ਇਨਸਾਫ ਦਿਓ ਬੰਦੀ ਸਿੰਘਾਂ ਨੂੰ ਵੀ ਰਿਹਾਅ ਕਰੋ ਠੀਕ ਹੈ ਕਿ ਨਹੀਂ ਪਰ ਹਰ ਇੱਕ ਚੀਜ਼ ਨੂੰ ਮੈਨੇਜ ਕਰਕੇ ਚੱਲੋ ਅਸੀਂ ਤੁਹਾਨੂੰ ਐਂ ਨਹੀਂ ਕਹਿੰਦੇ ਵੀ ਤੁਸੀਂ ਮਾੜੇ ਬਾਹਲੇ ਮਾੜੇ ਹੋ ਜਾਂ ਬਾਹਲੇ ਹੋ ਪਰ ਇਸ ਟਾਈਮ ਤੁਸੀਂ ਮਾੜੇ ਹੀ ਹੋ ਜਿੰਨਾ ਚਿਰ ਸਾਨੂੰ ਰਣਨੀਤੀ ਕੀ ਲਿਖਣੀ ਚਾਹੀਦੀ ਮੰਨ ਲਓ ਸਿੱਧੂ ਮੂਸੇਵਾਲਾ ਦਾ ਜਿਹੜਾ ਹੈ ਨਾ ਇਨਸਾਫ ਲੈਣ ਵਾਸਤੇ ਜਾਂ ਮਾਤਾ ਪਿਤਾ ਨੂੰ ਕਿਹੋ ਜਿਹੀ ਰਣਨੀਤੀ ਲਿਖਣੀ ਚਾਹੀਦੀ ਜਾਂ ਉਹਨਾਂ ਦੇ ਫੈਨਸ ਨੇ ਜਿਹੜੇ ਚਾਹਣ ਵਾਲੇ ਨੇ ਉਹਨਾਂ ਨੂੰ ਕਿਹੋ ਜਿਹੀ ਰਣਨੀਤੀ ਲਿਖਣੀ ਚਾਹੀਦੀ ਜਾਂ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਇਨਸਾਫ ਨਾ ਮੰਗਿਆ ਜਾਏ ਸਮੇਂ 'ਤੇ ਇਨਸਾਫ ਮਿਲ ਜਾਏ ਰਣਨੀਤੀ ਇੱਕਣ ਚਾਹੀਦੀ ਜਿਹੜੇ ਬਾਪੂ ਬਲਕੌਰ ਸਿੰਘ ਇੱਕ ਤਾਂ ਸਿਹਤ ਨਹੀਂ ਠੀਕ ਇੱਕ ਝਟਕਾ ਬਹੁਤ ਵੱਡਾ ਪਰ ਇੱਕ ਗੱਲ ਨਾਲ ਮੈਂ ਦਾਅਵੇ ਨਾਲ ਕਹਿਣਾ ਬਿਨਾਂ ਧਰਨੇ ਤੋਂ ਇਹ ਹੱਲ ਨਹੀਂ ਹੋਣਾ ਬਿਨਾਂ ਧਰਨੇ ਤੋਂ ਇਹ ਹੱਲ ਨਹੀਂ ਹੋਣਾ ਧਰਨਾ ਵੀ ਐਂ ਨਹੀਂ ਵੀ ਥੋੜ੍ਹੇ ਜਿਹੇ ਦਿਨਾਂ ਦੇ ਨਾਲ ਚੱਲ ਜੂ ਇਹਨਾਂ ਨੇ ਬਹੁਤ ਔਖੇ ਮੰਨਣਾ ਮੋਟੀ ਚਮੜੀ ਦੇ ਇਹ 92 ਦੇ 92 ਪਰ ਇੱਕ ਰਾਜਾ ਵੜਿੰਗੂ ਹੋਣੀ ਜਿਹੜੇ ਸਿੱਧੂ ਮੂਸੇਵਾਲਾ ਦੇ ਖਾਸ ਸੀਗੇ ਹੈ ਨਾ ਉਹਨਾਂ ਦੇ ਮਿੱਤਰ ਕਹਿ ਸਕਦੇ ਆਪਾਂ ਉਹ ਸੀਗੇ ਫਿਰ ਉਹ ਵੀ ਵਿਧਾਨ ਸਭਾ ਦੇ ਵਿੱਚ ਜਾਂਦੇ ਨੇ ਕਿ ਲੱਗਦਾ ਨਹੀਂ ਉਹਨਾਂ ਵੱਲੋਂ ਵੀ ਮੁੱਦਾ ਉਠਾਉਣਾ ਚਾਹੀਦਾ ਹੈ ਸਿੱਧੂ ਮੂਸੇਵਾਲੇ ਦੇ ਕਤਲ ਨੂੰ ਲੈ ਕੇ ਹਾਲਾਂਕਿ ਉਹਨਾਂ ਵੱਲੋਂ ਟੀ ਸ਼ਰਟਸ ਪਾ ਕੇ ਹੈ ਨਾ ਵਿਧਾਨ ਸਭਾ 'ਚ ਜਾਂਦੇ ਨੇ ਪੰਜਾਬ ਦੇ ਅਨੇਕਾਂ ਮੁੱਦੇ ਲੈ ਕੇ ਜਾਂਦੇ ਨੇ ਸਿੱਧੂ ਮੂਸੇਵਾਲਾ ਲਈ ਕੀ ਉਹਨਾਂ ਵੱਲੋਂ ਕਰਨਾ ਚਾਹੀਦਾ ਜੀ ਵੀਰੇ ਰਾਜਾ ਵੜਿੰਗਾ ਹੈ ਨਾ ਜਿਹੜਾ ਇਹਦੇ ਹੱਥ ਬੰਨੇ ਹੋਏ ਨੇ ਰਾਜਾ ਵੜਿੰਗ ਸਹੀ ਮਾਇਨੇ ਦੇ ਵਿੱਚ ਰਾਜਾ ਵੜਿੰਗ ਨੂੰ ਜਿਹੜਾ ਰੋਲ ਅਦਾ ਕਰਨਾ ਚਾਹੀਦਾ ਸੀਗਾ ਉਹ ਨਹੀਂ ਕੀਤਾ ਅਤੇ ਉਹ ਨਾ ਕਹਿੰਦਾ ਮਤਲਬ ਇਹਨਾਂ ਨੇ ਰੋਲ ਅਦਾ ਕਰਨ ਕਰਕੇ ਇਹ ਇੰਨਾ ਲੇਟ ਹੋ ਰਹੇ ਆ ਉਹਨਾਂ ਨੂੰ ਕੀ ਕਰਨਾ ਚਾਹੀਦਾ ਰਾਜਾ ਵੜਿੰਗ ਦੇ ਹੱਥ ਜਿਹੜੇ ਬੰਨੇ ਨੇ ਤੁਸੀਂ ਜ਼ਿਕਰ ਕਰ ਰਹੇ ਹੋ ਉਹਨਾਂ ਨੂੰ ਕੀ ਪਲੈਨਿੰਗ ਕਰਨੀ ਚਾਹੀਦੀ ਜਾਂ ਉਹਨਾਂ ਵੱਲੋਂ ਕੀ ਕਰਨਾ ਚਾਹੀਦਾ ਜੀ ਉਹਨਾਂ ਨੂੰ ਰੋਸ ਮਾਰਚ ਕਰਨਾ ਚਾਹੀਦਾ ਜੀ ਜਦੋਂ ਬਾਪੂ ਜੀ ਬਲਕੌਰ ਸਿੰਘ ਇਹਨਾਂ ਨੂੰ ਕੋਈ ਗਾਈਡ ਕਰਨਾ ਚਾਹੀਦਾ ਵੀ ਭਾਈ ਆ ਕਿਉਂ ਉਹ ਸੱਤਾ 'ਚ ਰਹੇ ਨੇ ਉਹਨਾਂ ਨੂੰ ਇਹਨਾਂ ਦੇ ਵੀਕ ਪੁਆਇੰਟ ਪਤਾ ਨੇ ਆਪਾਂ ਤਾਂ ਇੱਕ ਵੋਟ ਪਾ ਕੇ ਆ ਜਾਂਦੇ ਹਾਂ ਉਹਨਾਂ ਨੇ ਇਹ ਸੱਤਾ ਹੰਢਾਈਆਂ ਹੋਈਆਂ ਨੇ ਉਹਨਾਂ ਨੂੰ ਪਤਾ ਸਰਕਾਰ ਕਿੱਥੋਂ ਝੁਕਦੀ ਆ ਠੀਕ ਹੈ ਕਿ ਨਹੀਂ ਹਾਂ ਆਪਾਂ ਉਹਨੂੰ ਕਹਿੰਦੇ ਨਹੀਂ ਦੋਸਤ ਸੀਗਾ ਪਰ ਦੋਸਤ ਦਾ ਸਹੀ ਫਰਜ਼ ਇਹ ਆ ਵੀ ਜਿੰਨਾ ਚਿਰ ਦੋਸਤ ਨੂੰ ਇਨਸਾਫ ਨਹੀਂ ਮਿਲਦਾ ਕਿ ਨਾ ਤੁਸੀਂ ਮੂਸੇਵਾਲੇ ਨੂੰ ਭਰਾ ਕਿਹਾ ਹੋਇਆ ਉਹਨਾਂ ਚਿਰ ਰੋਟੀ ਨਹੀਂ ਲੰਘਦੀ ਹੁੰਦੀ ਠੀਕ ਆ ਤੁਸੀਂ ਆਪਦੀ ਸਿਆਸਤ ਚਮਕਾਉਣ ਲਈ ਤੁਸੀਂ ਪ੍ਰਧਾਨ ਬਣ ਕੇ ਤੁਸੀਂ ਹੋਰ ਹੀ
ਇੱਧਰਲੇ ਉੱਧਰਲੇ ਛੱਡੀ ਜਾਂਦੇ ਹੋ। ਪਹਿਲਾਂ ਕਹਿੰਦਾ ਤੁਹਾਡੀ ਪਾਰਟੀ ਦਾ ਕੈਂਡੀਡੇਟ ਦੂਜੀ ਸਟੇਟ ਦੇ ਬੰਦੇ ਆ ਕੇ, ਠੀਕ ਆ, ਉਹਨੂੰ ਪੰਥਕ ਮੁੱਦਾ ਬਣਾ ਕੇ, ਸਟੇਟ ਵਾਈਜ਼ ਬਣਾ ਕੇ ਬੰਦਾ ਮਾਰ ਕੇ ਤੁਸੀਂ ਆਪਦੀ ਸਿਆਸਤ ਚਮਕਾਉਂਦੇ ਹੋ। ਇਹ ਸਿਆਸਤਾਂ ਬਾਅਦ 'ਚ ਹੋ ਜਾਣਗੀਆਂ। ਜੇ ਤੁਹਾਨੂੰ ਇਹਨੂੰ ਬਾਈ ਨੂੰ ਇਨਸਾਫ ਦਵਾਓਗੇ ਐਟੋਮੈਟਿਕਲੀ ਤੁਹਾਨੂੰ ਵੋਟਾਂ ਮਿਲ ਜਾਣੀਆਂ। ਪਰ ਤੁਸੀਂ ਸਹੀ ਰਾਹ 'ਤੇ ਚੱਲੋ। ਬਾਪੂ ਬਲਕੌਰ ਸਿੰਘ ਨਾਲ, ਬਾਪੂ ਬਲਕੌਰ ਸਿੰਘ ਨੂੰ ਹੱਥ ਬੰਨ ਕੇ ਬੇਨਤੀ ਆ ਵੀ ਤੁਸੀਂ ਕਹਿੰਦਾ ਕਿਤੇ ਵੀ ਧਰਨਾ ਲਾਓ, ਮੈਂ, ਮੇਰੇ ਬੱਚੇ, ਮੇਰੀ ਫੈਮਿਲੀ, ਠੀਕ ਆ, ਤੁਹਾਡੇ ਨਾਲ ਖੜ੍ਹੇ ਹਾਂ ਜਿੱਥੇ ਕਹੋਗੇ, ਜਦੋਂ ਕਹੋਗੇ। ਔਰ ਦੁਨੀਆ, ਇਹ ਮੇਰਾ ਦਾਅਵਾ, ਦੁਨੀਆ ਦੇਖੂਗੀ ਵੀ ਦੁਨੀਆ ਨੇ ਕਿਵੇਂ ਆਪਦੀ ਬਾਈ ਦੇ ਇਨਸਾਫ ਲਈ ਜੰਗ ਲੜੀ। ਔਰ ਇਹ ਸਰਕਾਰਾਂ ਨੂੰ ਵੀ ਪਤਾ ਤੁਹਾਨੂੰ ਦੇਣਾ ਪੈਣਾ, ਚਾਹੇ ਤਾਂ ਗੱਦੀ 'ਤੇ ਰਹਿੰਦੇ ਦਿਓ, ਚਾਹੇ ਤੁਹਾਨੂੰ ਲਾ ਕੇ ਲਵਾਂਗੇ, ਇਨਸਾਫ ਲਵਾਂਗੇ। ਜਿਹੜੇ ਬਾਹਲੇ ਉੱਡੇ ਫਿਰਦੇ ਨੇ ਕਹਿੰਦਾ ਸਿੰਗਰ ਸੁੰਗਰ ਵੀ ਹਾਂ ਭਾਈ ਇਹ ਅਸੀਂ, ਸਾਡਾ ਨਾਂ ਬਾਹਰ ਆ, ਲੋਕ ਭੁੱਲ ਗਏ, ਇਹਨੂੰ ਕੱਢ ਦੇਣਗੇ ਦਿਲੋਂ, ਭੁੱਲ ਜਾਓ। ਅੱਜ ਤੁਹਾਡੇ, ਸਾਨੂੰ ਪਤਾ ਤੁਸੀਂ ਸਰਕਾਰ ਦੇ ਵਿੱਚ ਤੁਸੀਂ ਇਹਨਾਂ ਦੀਆਂ ਰੈਲੀਆਂ ਕਰਦੇ ਰਹੇ ਹੋ, ਤੁਸੀਂ ਇਹਨਾਂ ਦੇ ਪੱਖ 'ਚ ਪੂਰਦੇ ਰਹੇ ਹੋ ਗੱਲਾਂ, ਤੁਸੀਂ ਇਹਨਾਂ ਲਈ ਵੋਟਾਂ ਮੰਗਦੇ ਰਹੇ ਹੋ, ਪਰ ਰਾਜਿਆਂ ਦਾ ਰਾਜ ਨਹੀਂ ਰਿਹਾ, ਰਾਜ ਇਹਨਾਂ ਦਾ ਵੀ ਨਹੀਂ ਰਹਿਣਾ। ਤੁਹਾਨੂੰ ਇੱਕ ਦਿਨ ਜਿਹਨੇ ਜਿਹਨੇ ਕੀਤੀ ਆ, ਪਰਮਾਤਮਾ ਹਾਜ਼ਰ ਨਾਜ਼ਰ ਆ, ਤੁਹਾਨੂੰ ਭੋਗਣੀਆਂ ਪੈਣੀਆਂ। ਔਰ ਜਿੰਨਾ ਚਿਰ ਤੁਸੀਂ ਭੋਗੋਗੇ ਨਹੀਂ, ਉਨਾ ਚਿਰ ਤੁਹਾਡਾ ਖਹਿੜਾ ਨਹੀਂ ਛੁੱਟਣਾ। ਬਹੁਤ ਬਹੁਤ ਸ਼ੁਕਰੀਆ ਬਾਈ ਜੀ, ਧੰਨਵਾਦ ਜੀ। ਸੋ ਦਰਸ਼ਕੋ, ਇਹ ਸਨ ਸਾਡੇ ਨਾਲ ਭਾਈ ਸਾਹਿਬ ਹੋਰੀ ਪਹੁੰਚੇ, ਆਪਣੇ ਬੱਚਿਆਂ ਨੂੰ ਲੈ ਕੇ। ਸਿੱਧੂ ਮੂਸੇਵਾਲਾ ਦਾ ਜਿਹੜਾ ਅੱਜ ਬਰਸੀ ਸਮਾਗਮ ਹੈ ਉਸਦੇ ਵਿੱਚ ਸ਼ਾਮਿਲ ਹੋਣ ਵਾਸਤੇ ਪਹੁੰਚੇ ਨੇ, ਤਾਂ ਦੁੱਖ ਵੀ ਇਹਨਾਂ ਦੀਆਂ ਅੱਖਾਂ ਦੇ ਵਿੱਚ ਤੁਹਾਨੂੰ ਦਿਖਾਈ ਦਿੱਤਾ ਹੋਏਗਾ ਕਿ ਇਨਸਾਫ ਨੂੰ ਲੈ ਕੇ ਕਿਸ ਤਰ੍ਹਾਂ ਇਹ ਭਾਵੁਕ ਹੋ ਰਹੇ ਨੇ। ਤਾਂ ਸਿੱਧੇ ਤੌਰ 'ਤੇ ਇਹਨਾਂ ਨੇ ਸਿੱਧੂ ਮੂਸੇਵਾਲਾ ਦੇ ਮਾਤਾ ਪਿਤਾ ਜਿਹੜੇ, ਉਹਨਾਂ ਨੂੰ ਅਪੀਲ ਕੀਤੀ ਗਈ ਹੈ ਇਹਨਾਂ ਵੱਲੋਂ ਕਿ ਧਰਨੇ ਮੁਜ਼ਾਹਰੇ ਕਰਕੇ ਹੀ ਜਿਹੜਾ ਸਿੱਧੂ ਮੂਸੇਵਾਲਾ ਦਾ ਜਿਹੜਾ ਇਨਸਾਫ ਲਿਆ ਜਾ ਸਕਦਾ ਹੈ। ਪੰਜਾਬੀ ਲੋਕ ਚੈਨਲ ਦੇ ਲਈ ਸਿਮਰਨਜੀਤ ਸਿੰਘ ਢਿੱਲੋਂ, ਮਾਨਸਾ।